सत श्री अकाल। तुसीं देख रहे हो तख्त पंजाब। मैं तुहाडे नाल सुखविंदर सिंह। मेरे नाल उहे सियासी माहर प्रोफेसर मुहम्मद खालिद मौजूद ने। वड्डियां खबरां उत्ते चर्चा करांगे। स्वागत है तुहाडा खालिद साहब। हाँ जी, मेहरबानी जी, थैंक यू। खालिद साहब, आम आदमी पार्टी दी पंजाब सरकार दा एक हफ्ता, सरकार दीआं प्राप्तियां दे वी जिक्र होएगा ते कुछ जिहड़े इहो जिहे फैसले जिवें राज सभा दा फैसला हो गया उहनां नूं लै के वी बड़े तरहां दे सवाल उठ रहे ने। जी जी जी, देखो इदा है कि किसी भी पोलिटिकल पार्टी की जिस वेले सरकार बनती है उन्हें कुछ टाइम तो देना बनता है ये देखने वास्ते कि उन्होंने रौ रीत किदां दी है, किस तरह के फैसले आने वाले दिनों करेंगे। आम आदमी पार्टी की जिहड़ी सरकार है उन्हें एक जिहड़ा मैसिव मैंडेट मिले लोगों वालों उहदी रिस्पैक्ट करते हुए सानू कुछ टाइम कुछ समा देना पेगा। इन्हों दिनों दे विच वो कुछ फैसले करनगे। शुरुआती दौर दे विच कुछ गलतियां भी होनगियां, कुछ ठीक भी काम करनगे, लेकिन जिस वेले तुसी पहले एक हफ्ते की गल की है, एक हफ्ते दे विच जिहड़ियां मेन गल्लां अपने सामने आईयां पंजाबियां दे, वो एक तां तुहाडा हैगा कि जिहड़ा भाषण होया इहदे विच गवर्नर साहब दा, उहदे विच उन्होंने कीता हैगा कि की असी करना है, उलीकिया उन्होंने प्रोग्राम ते पॉलिसीज की होणगियां आने वाले दिनों दे विच। देखो एक चीज आम आदमी पार्टी नू सोच लेनी चाहिए है कि अगर वह इस चक्कर च पै गया कि कांग्रेस ने की किया फलाने ने की किया तो वह बहुत मुश्किल दे विच हो जाएगा। वह एक वेंडेटा भी हो जाएगा, वह एक डिफरेंट किस्म की पॉलिटिक्स हो जाएगी। लोकां ने इन्हां नू मैंडेट दिती है, उस मैंडेट का प्रॉपर इस्तेमाल करना चाहिए, पॉजिटिव इस्तेमाल करना चाहिए। जिहड़ा भाषण है, भाषण दे विच कई चीजां इस तरह दी आईयां तां मैं गल कह रहा। दूसरी चीज यह हैगी है कि जिहड़ा तुसीं इह कीता है कि बजट दे विच खास तौर पर जिहड़े मुढ़ले फैसले है कि तुसीं कॉन्ट्रैक्चुअल एम्पलाइज नू रेगुलर करना है, ये बहुत वड्डी जिहड़ी हैगी है इन्हां दा फैसला है, लेकिन उहनू इंप्लीमेंट करना किवें करना है। एक तो इन्होंने एम्पलाइज ने देखो खूब दबा के वोटा पाई है, क्योंकि एम्पलाइज पिछली सरकार तो काफी ज्यादा नाराज सीगे, इस करके भी नाराज सीगे कि छेवा पे कमीशन नहीं दिता, एरियर नहीं दते, यूनिवर्सिटी कॉलेजां दे टीचर नू ग्रेड नहीं मिले हजे तक, इस करके हर तरह का एम्पलाई कच्चे एम्पलाई पक्के नहीं हो रहे सीगे, कॉन्ट्रैक्चुअल एम्पलाई वगैरह। तो इन्होंने ये जो फैसला लेता है बिल्कुल सही है, लेकिन सवाल यह हैगा कि जिस वेले तुसी कोई भी एम्पलाइज नू रेगुलर करदे हो, जिस वेले तो कॉन्ट्रैक्चुअल लगदे हैं तो कई गल्लां दे क्वालिफिकेशन दी भी अणगहली हो जाती है, कई बार सिफारशी आ जाते हैं, इस तरह का हो जाता है। हुण जिस वेले उन्हां नू रेगुलर करना है तो तुहानूं देखना पएगा कि उन्हां दी एग्जैक्ट क्वालिफिकेशन है नहीं है, डिग्रियां ठीक है वगैरह वगैरह, प्लस तुहाडे कोल पैसा है 35,000 बंदिआं नू रेगुलर करना। अगर तुसी रेगुलर करोगे क्या उन्होंने बेसिक पे ते रेगुलर करोगे या फुल ग्रेड दमोगे, क्योंकि पंजाब गवर्नमेंट का एक मंदभागा फैसला चल रहा है कि एम्पलाई जिहड़ा हैगा एक जिहड़ा बेरोजगार पढ़िया लिखा बंदा है वह अपने आप नूं प्रूव करता है कि हाँ भी मैं एलिजिबल हाँ, चाहे वह एंट्रेंस टेस्ट द्वारा चाहे इंटरव्यू द्वारा, फिर भी तुसी उन्होंने कहने हो भी 3 साल तैनू असी बेसिक पे ते रखांगे, ਇਹ ਇੱਕ ਬਹੁਤ ਵੱਡੀ ਤ੍ਰਾਸਦੀ ਹੈ। ਮੇਰਾ ਖਿਆਲ ਹੈ ਹੋਰ ਕਿਤੇ ਇਸ ਤਰ੍ਹਾਂ ਦੀ ਨਜ਼ੀਰ ਨਹੀਂ ਮਿਲਦੀ। ਤਾਂ ਹੁਣ ਇਹ ਦੇਖਣਾ ਪਏਗਾ ਕਿ 35,000 ਜਿਹੜਾ ਇੰਪਲਾਈ ਹੈ ਕਿਆ ਉਹਨਾਂ ਨੂੰ ਤੁਸੀਂ ਬੇਸਿਕ ਪੇ ਤੇ ਰੱਖੋਗੇ ਜਾਂ ਉਹਨਾਂ ਨੂੰ ਪੂਰਾ ਰੈਗੂਲਰ ਗ੍ਰੇਡ ਦਿਓਗੇ, ਤੇ ਉਹ 35,000 ਇੰਪਲਾਈਜ਼ ਵਾਸਤੇ ਜਿਹੜਾ ਬਜਟ ਹੈ ਉਹਦੀ ਪ੍ਰੋਵੀਜ਼ਨ ਹੈ ਤਾਂ ਕਿੰਨੀ ਕੁ ਹੈਗੀ ਹੈ, ਇਹ ਸਾਰਾ ਚੀਜ਼ ਦੇਖਣਾ ਪਏਗਾ। ਦੂਸਰੀ ਚੀਜ਼ ਇਹ ਹੈਗੀ ਹੈ ਕਿ एक होर चीज सामने आई है कि केजरीवाल साहब ने सब नू बुलाया, बुला के उन्होंने मीटिंग की थी, मीटिंग दे विच उन्होंने कहा जी कि या तुसी परफॉर्म करो या खत्म हो जाओ, परफॉर्म और पेरिश, जिदा मतलब यह है कि तुहानू कुछ ना कुछ करना पेगा। एक होर बड़ी इंपॉर्टेंट गल जिहड़ी हुई जिसके भाषण दे विच सीएम ने कही कि तुसी पिंडां दे विच रहना है, अपने कंस्टीट्यूएंसी दे विच ज्यादा रहना, चंडीगढ़ दे विच घट रहना है।
ਇਹ ਦੇਖਦੇ ਹਾਂ ਕਿੱਥੇ ਤੱਕ ਲਾਗੂ ਹੁੰਦਾ ਹੈ। ਆਮ ਤੌਰ ਪਰ ਇਹ ਹੁੰਦਾ ਹੈ ਕਿ ਐਮਐਲਏਆਂ ਨੂੰ ਕੰਮ ਤਾਂ ਚੰਡੀਗੜ੍ਹ 'ਤੇ ਜ਼ਿਆਦਾਤਰ ਪੈਂਦੇ ਆ, ਜਿਹੜੇ ਤੁਹਾਡੇ ਵਰਕਰ ਹੈ ਜਾਂ ਜਿਹੜੇ ਤੁਹਾਡੇ ਕੰਸਟੀਚੁਐਂਸੀ ਦੇ ਬੰਦੇ ਹੈਗੇ ਆ ਉਹਨਾਂ ਨੂੰ ਡਿਫਰੈਂਟ ਮਹਿਕਮਿਆਂ ਤੱਕ ਕੰਮ ਪੈਂਦੇ ਆ, ਔਰ ਸਾਰਿਆਂ ਦੇ ਹੈੱਡਕੁਆਰਟਰ ਚੰਡੀਗੜ੍ਹ ਦੇ, ਕੁਛ ਤੇ ਪਟਿਆਲੇ ਦੀਆਂ, ਉਹ ਦੇਖਣਾ ਹੈ ਕਿ ਕਿੱਥੇ ਤੱਕ ਇਹ ਲਾਗੂ ਕਰ ਪਾਉਂਦੇ ਆ। ਤੀਸਰੀ ਜਿਹੜੀ ਚੀਜ਼ ਹੈਗੀ ਹੈ ਇਹ ਗੱਲ ਆਈ ਕਿ ਕਿਆ ਕੇਜਰੀਵਾਲ ਸਾਹਿਬ ਨੂੰ ਇਸ ਤਰ੍ਹਾਂ ਬੁਲਾ ਕੇ ਭਾਸ਼ਣ ਦੇ ਦੇਣਾ ਚਾਹੀਦਾ ਸੀਗਾ ਵੀਡੀਓ ਕਾਨਫਰੰਸਿੰਗ ਦੁਆਰਾ ਜਾਂ ਥਰੂ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹਦੇ ਥਰੂ ਤੁਹਾਨੂੰ ਸੰਕੇਤ ਜਾਂ ਮੈਸੇਜ ਦੇਣਾ ਚਾਹੀਦਾ ਥਾ ਐਮ ਐਲ ਏ ਨੂੰ। ਉਹਦੇ ਵਿੱਚ ਕੀ ਹੈਗਾ ਕਿ ਕੁਛ ਲੋਕ ਇਹ ਕਹਿੰਦੇ ਆ ਵੀ ਜੇ ਦੂਸਰੀਆਂ ਪਾਰਟੀਆਂ ਜਿਵੇਂ ਕਿ ਬੀਜੇਪੀ ਹੈ ਕਾਂਗਰਸ ਹੈ ਜਦ ਉਹਨਾਂ ਨੂੰ ਉੱਥੋਂ ਉਹਦੇ ਉਹਨਾਂ ਦੀ ਹਾਈਕਮਾਂਡ ਤੋਂ ਆਰਡਰ ਆਉਂਦੇ ਆ, ਜੇ ਕੇਜਰੀਵਾਲ ਆਰਡਰ ਕਰ ਰਿਹਾ ਜਾਂ ਕੇਜਰੀਵਾਲ ਕੁਛ ਕਹਿ ਰਿਹਾ ਤਾਂ ਉਹਦੇ ਵਿੱਚ ਤੁਹਾਨੂੰ ਕੀ ਇਤਰਾਜ਼ ਹੈ? ਇਹ ਵੀ ਇੱਕੋ ਚੀਜ਼ ਹੈ ਔਰ ਇਹ ਗੱਲ ਕਾਫੀ ਹੱਦ ਤੱਕ ਸਹੀ ਵੀ ਹੈ। ਲੇਕਿਨ ਅਗਰ ਕੇਜਰੀਵਾਲ ਜਾਂ ਦਿੱਲੀ ਦੀ ਸਰਕਾਰ ਜਾਂ ਦਿੱਲੀ ਦੇ ਲੀਡਰ ਡੇ ਟੂ ਡੇ ਕੰਮ ਦੇ ਵਿੱਚ ਇੰਟਰਫੇਅਰ ਕਰਨਗੇ ਤਾਂ ਫਿਰ ਉਹਦਾ ਵਿਰੋਧ ਤਾਂ ਪੰਜਾਬ ਦੇ ਵਿੱਚ ਹੋਏਗੀ, ਪੰਜਾਬ ਦੇ ਕੇਡਰ ਵੱਲੋਂ ਹੋਏਗੀ, ਪੰਜਾਬ ਦੀ ਸਰਕਾਰ ਵੱਲੋਂ ਵੀ ਕਿਸੇ ਲੈਵਲ ਤੇ ਜਾ ਕੇ ਹੋ ਸਕਦੀ ਹੈ। ਇੱਕ ਹੋਰ ਜਿਹੜਾ ਇਸ਼ੂ ਆਇਆ ਹੈਗਾ ਸਾਹਮਣੇ ਉਹ ਹੈਗਾ ਕਿ ਰਾਜ ਸਭਾ ਦੇ ਵਿੱਚ ਜਿਹੜੇ ਮੈਂਬਰ ਲੈਤੇ ਗਏ ਹੁਣ, ਕਿਉਂਕਿ ਰਾਜ ਸਭਾ ਜਿਹੜੇ ਮੈਂਬਰ ਲੈਤੇ ਆ ਯੰਗ ਹੈ ਔਰ ਦੂਸਰੇ ਕਈ ਐਸੇ ਹੈਗੇ ਆ ਜਿਹੜੇ ਕਿ ਕਾਰਪੋਰੇਟ ਨੂੰ ਰੀਪ੍ਰਜੈਂਟ ਕਰਦੇ ਆ, ਜਿਵੇਂ ਕਿ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਚਾਂਸਲਰ ਹੈ ਜਾਂ ਆਪਣੇ ਲੁਧਿਆਣੇ ਤੋਂ ਕੋਈ ਰਿਐਲਿਟੀ ਸੈਕਟਰ ਦੇ ਵਿੱਚ ਬਿਜ਼ਨਸਮੈਨ ਹੈ, ਉਹ ਇਹ ਸੰਕੇਤ ਦੇ ਰਿਹਾ ਕਿ ਤੁਸੀਂ ਜਿਹੜਾ ਹੈਗਾ ਕਾਰਪੋਰੇਟ ਸੈਕਟਰ ਨੂੰ ਪ੍ਰਮੋਟ ਕਰੋਗੇ ਰਾਦਰ ਦੈਨ ਕਾਮਨ ਮੈਨ ਨੂੰ ਪ੍ਰਮੋਟ ਕਰੋਗੇ। ਉਹਦੇ ਵਿੱਚ ਇਹ ਸਵਾਲ ਜ਼ਰੂਰ ਆ ਰਿਹਾ ਹੈ ਕਿ ਕਾਮਨ ਮੈਨ ਹੀ ਕਿਉਂ ਲੈਤੇ ਨਹੀਂ ਗਏ ਨੰਬਰ ਵਨ, ਦੂਸਰੀ ਗੱਲ ਹੈਗੀ ਹੈ ਵੀ ਦਿੱਲੀ ਦੇ ਬੰਦੇ ਜਿਹੜੇ ਹੈਗੇ ਆ ਉਹ ਰਾਜ ਸਭਾ ਦੀ ਲਿਸਟ ਨੂੰ ਡੋਮੀਨੇਟ ਕਰ ਰਹੇ ਆ। ਇਹ ਚੀਜ਼ਾਂ ਵੀ ਸਾਹਮਣੇ ਆਈਆਂ ਇਹਨਾਂ ਦਿਨਾਂ ਦੇ ਵਿੱਚ, ਇਹ ਪਿਛਲੇ ਇੱਕ ਹਫ਼ਤੇ ਦੇ ਵਿੱਚ। ਹੋਰ ਤਾਂ ਮੇਰਾ ਖਿਆਲ ਹੈ ਕੋਈ ਮੇਜਰ ਉਹ ਨਹੀਂ ਹੈ, ਹਜੇ ਇਹਨਾਂ ਨੇ ਬੈਠਣਾ ਸਾਰੇ ਇੱਕ ਮਹਿਕਮੇ ਦੀ ਵੰਡ ਦੀ ਜਿਹੜੀ ਗੱਲ ਹੈਗੀ ਹੈ ਇਹਦੇ ਵਿੱਚ ਇੱਕ ਚੀਜ਼ ਬੜੀ ਇੰਪੋਰਟੈਂਟ ਹੈਗੀ ਹੈ ਕਿ ਜਿੰਨੇ ਟੋਟਲ ਮਹਿਕਮੇ ਆ ਉਹਨਾਂ ਦੇ ਵਿੱਚੋਂ 50% ਮਹਿਕਮੇ ਇਕੱਲੇ ਸੀਐਮ ਨੇ ਲੈਣਾ, ਤਕਰੀਬਨ 26 ਮਹਿਕਮੇ। ਹੁਣ ਕਿਆ ਸੀਐਮ 26 ਮਹਿਕਮਿਆਂ ਨਾਲ ਜਸਟੀਫਾਈ ਕਰੇਗਾ? ਇੰਨਾ ਵੱਡੇ 26 ਮਹਿਕਮੇ ਦੀਆਂ ਫਾਈਲਾਂ ਦੇਖਣੀਆਂ ਔਰ ਉਹਦੇ ਨਾਲ ਤੁਸੀਂ ਉਹ ਵੀ ਕਰਨਾ, ਇਹ ਇੱਕ ਇਸ਼ੂ ਕਾਫੀ ਇੰਪੋਰਟੈਂਟ ਹੈ। ਬਾਕੀ ਤੇ ਸਭ ਨੂੰ ਆਪਣੇ ਆਪਣੇ ਮਹਿਕਮੇ ਦੇ ਦਿੱਤੇ, ਕਿਸੇ ਨੂੰ ਸਪੋਰਟਸ ਦੇ ਦਿੱਤਾ, ਕਿਸੇ ਨੂੰ ਐਜੂਕੇਸ਼ਨ ਦੇ ਦਿੱਤਾ, ਫਾਈਨਾਂਸ ਦੇ ਦਿੱਤਾ ਵਗੈਰਾ, ਲੇਕਿਨ 26 ਮਹਿਕਮੇ ਨਾਲ ਜਸਟਿਸ ਕਰਨਾ ਬੜਾ ਔਖਾ ਹੁੰਦਾ। ਉਹ ਇਹਨਾਂ ਨੂੰ ਇਹ ਮਹਿਕਮੇ ਜਿਹੜੇ ਹੈਗੇ ਆ ਫਰਦਰ ਡਿਸਟ੍ਰੀਬਿਊਟ ਕਰਨੇ ਚਾਹੀਦੇ ਆ, ਜਾਂ ਤੁਹਾਡੇ ਕੋਲ 7 ਪੋਸਟਾਂ ਪਈਆਂ ਉਹਨਾਂ ਨੂੰ ਜਲਦੀ ਤੇ ਜਲਦੀ ਭਰੋ ਤਾਂ ਕਿ ਫੁੱਲ ਥਰੋਟਲ ਪੂਰੀ ਸਰਕਾਰ ਜਿਹੜੇ ਹੈਗੇ ਆ ਕੰਮ ਕਰੇ। ਜਿੱਥੋਂ ਤੱਕ ਸਵਾਲ ਹੈ ਬਜਟ ਦਾ, 37,000 ਕਰੋੜ ਰੁਪਿਆ ਦਾ ਮਹੀਨੇ ਚੱਲਣਾ ਕਹਿੰਦੇ ਜੂਨ ਤੱਕ, ਉਸ ਤੋਂ ਬਾਅਦ ਬਜਟ ਜਿਹੜਾ ਉਹ ਮੇਨ ਪਾਸ ਕੀਤਾ ਜਾਏਗਾ, ਇਹਨੂੰ ਕਿੱਦਾਂ ਦੇਖੋ? ਪੈਸੇ ਦਾ ਇੰਤਜ਼ਾਮ ਇੰਨੇ ਦਾ ਕਿਸ ਤਰੀਕੇ ਨਾਲ ਕੀਤਾ ਜਾਏਗਾ? ਦੇਖੋ ਅਗਰ ਤੁਹਾਡਾ ਪੂਰਾ ਬਜਟ ਪਾਸ ਨਹੀਂ ਹੁੰਦਾ, ਬਜਟ ਸੈਸ਼ਨ ਤੁਹਾਡਾ ਨਹੀਂ ਹੁੰਦਾ ਜਿਹਦੇ ਵਿੱਚ ਪੂਰਾ ਬਜਟ ਪਾਸ ਕਰਦੇ ਹੋ, ਤਾਂ ਇੱਕ ਵੋਟ ਔਨ ਅਕਾਊਂਟ ਪਾਸ ਕਰ ਦਿੱਤਾ ਜਾਂਦਾ ਤਾਂ ਕਿ ਸਰਕਾਰ ਦੇ ਖਰਚੇ ਵਗੈਰਾ ਚੱਲਦੇ ਰਹਿਣ, ਤਨਖਾਹਾਂ ਮਿਲਦੀਆਂ ਰਹਿਣ, ਹੋਰ ਸਾਰਾ ਕੁਛ ਹੋਵੇ। ਉਸ ਤਰੀਕੇ ਦੇ ਨਾਲ ਇਹ ਪੈਸਾ ਜਿਹੜਾ ਹੈਗਾ ਹਜੇ ਪਾਸ ਕੀਤਾ, ਮੇਨ ਬਜਟ ਇਹ ਬਣਾਉਣਗੇ। ਅਸਲ ਚ ਉਸ ਬਜਟ ਤੋਂ ਹੀ ਪਤਾ ਲੱਗੂਗਾ ਕਿ ਸਰਕਾਰ ਦੀ ਡਾਇਰੈਕਸ਼ਨ ਕੀ ਹੈ, ਐਜੂਕੇਸ਼ਨ ਤੇ ਕਿੰਨਾ ਖਰਚ ਕਰਨਾ ਚਾਹੁੰਦੀ ਹੈ, ਕਿੰਨੇ ਪਰਸੈਂਟ ਖਰਚਾ ਕਰਨਾ ਚਾਹੁੰਦੀ ਹੈ, ਹੈਲਥ ਦੇ ਉੱਪਰ ਕਿੰਨੇ ਪਰਸੈਂਟ ਖਰਚ ਕਰਨਾ ਚਾਹੁੰਦੀ ਹੈ। ਐਜੂਕੇਸ਼ਨ ਤੋਂ ਸਰਕਾਰ ਦੀ ਡਾਇਰੈਕਸ਼ਨ ਪਤਾ ਲੱਗ ਜਾਊਗੀ ਸਾਨੂੰ ਕਿ ਕਿੱਧਰ ਨੂੰ ਜਾਏਗੀ, ਕਿਉਂਕਿ ਮੈਨੂੰ ਇਹ ਵੀ ਪਤਾ ਲੱਗਿਆ ਹੈਗਾ ਕਿ ਉਹਨਾਂ ਨੇ ਆਲਰੇਡੀ ਕੰਮ ਸ਼ੁਰੂ ਕਰਤਾ ਹੈ ਕਿ ਜਿਹੜੇ ਦਿੱਲੀ 'ਚ ਇਹਨਾਂ ਦੀਆਂ ਟੀਮਾਂ ਹੈਗੀਆਂ ਜਿਹੜੇ ਜਿਹਨਾਂ ਨੇ ਉੱਥੇ ਐਜੂਕੇਸ਼ਨ ਸਿਸਟਮ ਨੂੰ ਉਹ ਕੀਤਾ, ਸਥਾਪਿਤ ਕੀਤਾ, ਉਹਨਾਂ ਨੇ ਆਲਰੇਡੀ ਇਨਫੋਰਮਲ ਢੰਗ ਦੇ ਨਾਲ ਪੰਜਾਬ ਦੇ ਵਿੱਚ ਡਾਟਾ ਇਕੱਠਾ ਕਰਨਾ ਸ਼ੁਰੂ ਕਰਤਾ ਹੈ ਕੀ ਸਮੱਸਿਆਵਾਂ ਸਕੂਲਾਂ ਦੀਆਂ ਹੈਗੀਆਂ ਔਰ ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ ਹੈ। ਉਹ ਮਾਡਲ ਉਹ ਕਹਿ ਰਹੇ ਹਾਂ ਕਿ ਅਸੀਂ ਦਿੱਲੀ ਦੇ ਵਿੱਚ ਹੈਲਥ ਜਿਹੜਾ ਹੈਗਾ ਮਾਡਲ, ਦਿੱਲੀ ਦਾ ਹੈਲਥ ਮਾਡਲ ਜਿਹੜਾ ਹੈਗਾ ਪੰਜਾਬ ਦੇ ਵਿੱਚ ਲਾਵਾਂਗੇ। ਇਸੇ ਤਰੀਕੇ ਨਾਲ ਉਹਨਾਂ ਨੇ ਇਹ ਵੀ ਕਹਿਤਾ ਕਿ ਜਿਹੜੇ ਹੈਲਥ ਕਲੀਨਿਕ ਹੈ
वो पिंडां दे विच 16,000 पिंडां दे विच खोले जाणगे। लेकिन सवाल यह हैगा कि हैल्थ क्लीनिक जिहड़े खोले जाणगे क्या वह जिहड़े साडे प्राइमरी हैल्थ सेंटर है पिंडां दे विच उहनां दा नाम बदलिया जाएगा या उहनां दे पैरेलल हैल्थ क्लीनिक खोले जाणगे ते ਉਹਨਾਂ ਦੇ ਵਾਸਤੇ ਕਿੰਨੇ ਅਲੱਗ ਬਜਟ ਪ੍ਰੋਵੀਜ਼ਨ ਹੋਏਗਾ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਣਗੀਆਂ ਹਜੇ ਆਪਾਂ ਨੂੰ ਕਲੀਅਰ ਨਹੀਂ ਹਨ ਸਿਰਫ ਘੋਸ਼ਣਾਵਾਂ ਜਿਹੜੀਆਂ ਹੈਗੀਆਂ ਉਹੀ ਹੋ ਰਹੀਆਂ ਇੱਕ ਹੋਰ ਜਿਹੜਾ ਇਹਨਾਂ ਨੇ ਕਿਹਾ ਕਿ ਅਸੀਂ 6 ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ ਨਸ਼ਾ ਵਗੈਰਾ ਅੱਛਾ ਨਸ਼ਾ ਖਤਮ ਹੋਣਾ ਤਾਂ ਪੰਜਾਬ ਵਾਸਤੇ ਬਹੁਤ ਵੱਡੀ ਗੱਲ ਹੈ ਬਹੁਤ ਅੱਛੀ ਗੱਲ ਹੈ ਸਾਨੂੰ ਇਹ ਹੁਣ ਨਸ਼ਾ ਕਿਵੇਂ ਖਤਮ ਕਰਦੇ ਹਾਂ ਕਿਸ ਤਰੀਕੇ ਦੇ ਨਾਲ ਅੱਗੇ ਵੱਧਦੇ ਹੈ ਇਹ ਵੀ ਦੇਖਣ ਵਾਲੀ ਗੱਲ ਹੈ ਇੱਕ ਹੋਰ ਜਿਹੜੀ ਇਹਨਾਂ ਦੀ ਇਹਨਾਂ ਨੇ ਆਪਣੇ ਇਲੈਕਸ਼ਨ ਕੈਂਪੇਨ ਦੇ ਵਿੱਚ ਵੀ ਕਿਹਾ ਸੀਗਾ ਔਰ ਹੁਣ ਵੀ ਕਹਿ ਰਹੇ ਹੈ ਕਿ ਜਿਹੜੇ ਬੱਚੇ ਸਾਡੇ ਬਾਹਰ ਜਾ ਰਹੇ ਹੈ ਉਹਨਾਂ ਨੂੰ ਰੋਕਣਾ ਹੈ ਤੇ ਉਹਦੇ ਵਾਸਤੇ ਉਹ ਅਚਾਨਕ ਤਾਂ ਰੁਕਣਗੇ ਨੀ ਏਡਾ ਵੱਡਾ ਬਿਜ਼ਨਸ ਆਇਲਟਸ ਦਾ ਏਡਾ ਵੱਡਾ ਬਿਜ਼ਨਸ ਪੰਜਾਬ ਦੇ ਵਿੱਚ ਫੈਲ ਚੁੱਕਿਆ ਹੈ ਔਰ ਲੋਕ ਆਪਣੀਆਂ ਘਰ ਜ਼ਮੀਨਾਂ ਵੇਚ ਵੇਚ ਕੇ ਬਾਹਰ ਨੂੰ ਤੁਰੀ ਜਾ ਰਹੇ ਹਾਂ ਉਹਨਾਂ ਨੂੰ ਕਿਵੇਂ ਰੋਕਦੇ ਹੈ ਕਿਆ ਉਹਨਾਂ ਵਾਸਤੇ ਰੋਜ਼ਗਾਰ ਦੇ ਅਵਸਰ ਪੈਦਾ ਕਰਨਗੇ ਕਿਉਂਕਿ ਫਾਈਨੈਂਸ਼ੀਅਲ ਸਿਕਿਉਰਿਟੀ ਸੁਖਵਿੰਦਰ ਜੀ ਬੜੀ ਇੰਪੋਰਟੈਂਟ ਹੁੰਦੀ ਹੈ ਭੁੱਖ ਤੋਂ ਸਭ ਤੋਂ ਵੱਡਾ ਡਰ ਬੰਦੇ ਨੂੰ ਭੁੱਖ ਦਾ ਹੁੰਦਾ ਜੇ ਬੰਦਾ ਇੱਥੇ ਭੁੱਖਾ ਮਰੇਗਾ ਤਾਂ ਕਿਤੇ ਨਾ ਕਿਤੇ ਤਾਂ ਭੱਜੇਗਾ ਹੀ ਰੋਜ਼ੀ ਰੋਟੀ ਦਾ ਹੀਲਾ ਕਰਨ ਵਾਸਤੇ ਇਹੀ ਇੱਕ ਵਜ੍ਹਾ ਹੈਗੀ ਹੈ ਲੋਕ ਭੱਜ ਰਹੇ ਹੈ ਤਾਂ ਹੁਣ ਦੇਖੋ ਕੋਈ ਜਾਦੂ ਦੀ ਛੜੀ ਤਾਂ ਇਸ ਸਰਕਾਰ ਕੋਲ ਹੈ ਨਹੀਂ ਕਿ ਅਚਾਨਕ ਜਾਦੂ ਦੀ ਛੜੀ ਫੇਰਨਗੇ ਤੇ ਸਾਰਾ ਕੁਛ ਜਿਹੜਾ ਹੈਗਾ ਗੋਲਡਨ ਗੋਲਡਨ ਹੋ ਜਾਊਗਾ ਉਹਦੇ ਵਾਸਤੇ ਬਹੁਤ ਮਿਹਨਤ ਦੀ ਬਹੁਤ ਪੈਸਿਆਂ ਦੀ ਲੋੜ ਹੈ ਪੈਸਾ ਤੁਹਾਡੇ ਕੋਲ ਹੈ ਕੋਈ ਨਹੀਂ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਪੈਸੇ ਨੂੰ ਚੈਨਲਾਈਜ਼ ਕਰਨਗੇ ਰੈਵਨਿਊ ਦੇ ਰਿਸੋਰਸਿਸ ਕਿੱਥੋਂ ਹੋਰ ਕ੍ਰੀਏਟ ਕਰਨਗੇ ਐਗਰੀਕਲਚਰ ਦੇ ਵੀ ਬਾਰੇ ਵੀ ਇਹਨਾਂ ਨੇ ਕਿਹਾ ਕਿ ਅਸੀਂ ਐਗਰੀਕਲਚਰ ਨੂੰ ਜਿਹੜਾ ਹੈਗਾ ਉਹਨੂੰ ਇਸ ਤਰ੍ਹਾਂ ਦਾ ਕਿੱਤਾ ਬਣਾਵਾਂਗੇ ਜਿਹੜਾ ਕਿ ਲਾਹੇਵੰਦ ਹੋਵੇ ਹੁਣ ਐਗਰੀਕਲਚਰ ਸਾਡੀ ਜਿਹੜੀ ਹੈਗੀ ਹੈ ਆਲਰੇਡੀ ਇੱਕ ਜਿਹੜੀ ਪ੍ਰੋਡਕਸ਼ਨ ਹੈ ਆਲਰੇਡੀ ਇੱਕ ਸੈਚੂਰੇਸ਼ਨ ਪੁਆਇੰਟ ਤੇ ਪਹੁੰਚ ਚੁੱਕੇ ਹੁਣ ਉਹਦੇ ਵਿੱਚ ਕਿਵੇਂ ਐਡ ਕਰਨਗੇ ਦੇਖੋ ਐਗਰੀਕਲਚਰ ਦਾ ਕ੍ਰਾਈਸਿਸ ਸਾਡੇ ਬੜਾ ਜ਼ਬਰਦਸਤ ਹੈ ਪੰਜਾਬ ਦੇ ਵਿੱਚ ਚਾਹੇ ਤੁਸੀਂ ਪਾਣੀਆਂ ਨੂੰ ਲਾ ਲਓ ਪਾਣੀ ਕਿੰਨਾ ਨੀਚੇ ਜਾ ਚੁੱਕਿਆ ਹੈ ਚਾਹੇ ਤੁਸੀਂ ਪਾਣੀਆਂ ਦੀ ਕੰਟੈਮੀਨੇਸ਼ਨ ਲਾ ਲਓ ਪਾਣੀ ਖਰਾਬ ਹੈ ਪੀਣ ਯੋਗ ਵੀ ਨਹੀਂ ਹੈ ਚਾਹੇ ਤੁਸੀਂ ਲਾ ਲਓ ਕਿ ਰੇਹ ਪਾ ਪਾ ਕੇ ਆਪਾਂ ਨੇ ਆਪਣੀ ਜ਼ਮੀਨ ਦਾ ਸੱਤਿਆਨਾਸ਼ ਕਰ ਲਿਆ ਚਾਹੇ ਆਪਾਂ ਜਿਹੜਾ ਹੈਗਾ ਇਹ ਲੈ ਲਓ ਕਿ ਕਿਸਾਨ ਨੂੰ ਨਿਰਖ ਪ੍ਰੋਪਰ ਨਹੀਂ ਮਿਲਦਾ ਹੈ MSP ਜਿਹੜੀ ਹੈਗੀਆਂ ਉਹ ਕੁਛ ਫਸਲਾਂ ਦੇ ਉੱਪਰ ਹੈ ਕਿਆ ਹਰ ਫਸਲ ਪਰ MSP ਜਿਹੜੀ ਹੈਗੀ ਹੈ ਇਨਸ਼ੋਰ ਕਰੂਗੀ ਸਰਕਾਰ ਤਾਂ ਕਿ ਕਿਸਾਨ ਦੀ ਆਮਦਨੀ ਵੱਧ ਸਕੇ ਇਹ ਮਸਲੇ ਜਿਹੜੇ ਹੈਗੇ ਹੈ ਇਹ ਕਾਫੀ ਗੁੰਝਲਦਾਰ ਹੈ ਔਰ ਇੰਪੋਰਟੈਂਟ ਹੈ ਸਾਡੇ ਵਾਸਤੇ ਐਗਰੀਕਲਚਰ ਸੈਕਟਰ ਵਾਸਤੇ ਇਸੇ ਤਰੀਕੇ ਨਾਲ ਇੰਡਸਟਰੀ ਹੈ ਇੰਡਸਟਰੀ ਦੇ ਵੀ ਬੜੇ ਕੋਝੇ ਮਸਲੇ ਹੈਗੇ ਹੈ ਉਹ ਹੁਣ ਹਜੇ ਤਾਂ ਹੌਲੀ ਹੌਲੀ ਜਿਹਨੂੰ ਕਹਿੰਦੇ ਨਾ ਬਾਲ ਤੁਰਨ ਲੱਗੀ ਹੈ ਦੇਖੋ ਕਿੱਥੇ ਤੱਕ ਪਹੁੰਚਦੀ ਹੈ ਸਾਨੂੰ ਥੋੜਾ ਟਾਈਮ ਤਾਂ ਦੇਣਾ ਪਏਗਾ ਕਿ ਇਹਨਾਂ ਘੋਸ਼ਣਾਵਾਂ ਨੂੰ ਕਿੱਥੇ ਤੱਕ ਲਾਗੂ ਕੀਤਾ ਜਾ ਸਕਦਾ ਹੈ ਇਹ ਗੱਲ ਕਹਿਣੀ ਕਿ ਹੁਣੀ ਤੁਸੀਂ ਹਫਤੇ ਦੇ ਵਿੱਚ ਹੀ ਰਿਜ਼ਲਟ ਦੇਣ ਲੱਗ ਜਾਵੋ ਮੇਰਾ ਖਿਆਲ ਹੈ ਇਹ ਆਪਾਂ ਨਾ ਇਨਸਾਫ਼ੀ ਹੋਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਬਿਲਕੁਲ ਪਰ ਫਿਰ ਵੀ ਨਜ਼ਰਸਾਨੀ ਜਿਹੜੀ ਜ਼ਰੂਰੀ ਹੈ ਜਿਹੜੇ 50-50 ਸਾਲ ਤੋਂ ਬਾਹਰਲੇ ਮੁਲਕਾਂ ਵਿੱਚ ਬੈਠੇ ਨੇ ਉਹ ਕਹਿੰਦੇ ਕਿ ਅਸੀਂ ਤੇ ਰੰਗਲੇ ਪੰਜਾਬ ਦੇ ਸੁਪਨੇ ਦੇਖਦੇ ਰਹੇ ਸਾਨੂੰ ਵੀ ਇਹਨਾਂ ਲੀਡਰਾਂ ਨੇ ਇਸੇ ਤਰ੍ਹਾਂ ਲਾਰੇ ਲਾਏ ਜੇ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੇ ਨੇ ਵਾਕਈ ਬਣਾਉਂਦੇ ਨੇ ਤਾਂ ਅਸੀਂ ਵੀ ਮੰਨਾਂਗੇ ਕਿ ਇਹਨਾਂ ਨੇ ਕੁਝ ਕੀਤਾ ਪਰ ਜਿਹੜੇ ਸਵਾਲ ਪ੍ਰੋਫੈਸਰ ਸਾਹਿਬ ਲਗਾਤਾਰ ਉੱਠਦੇ ਨੇ ਕਿ ਕਿਤੇ ਭਗਵੰਤ ਮਾਨ ਪੰਜਾਬ ਦੇ ਦਰਬਾਰਾ ਸਿੰਘ ਸਾਬਤ ਨਾ ਹੋਣ ਜੋ ਕੁਝ ਦਰਬਾਰਾ ਸਿੰਘ ਦੀ ਸਰਕਾਰ ਨੇ ਕੀਤਾ ਸੁਚੇਤ ਬੜਾ ਕੀਤਾ ਜਾ ਰਿਹਾ ਇਹੋ ਜਿਹੀਆਂ ਕਿਹੜੀਆਂ ਗਲਤੀਆਂ ਸੀ ਜਿਹੜੀਆਂ ਉਹ ਕਰ ਗਏ ਪਤਾ ਲੱਗਣਾ ਚਾਹੀਦਾ ਲੋਕਾਂ ਨੂੰ ਦੇਖੋ ਏਦਾਂ ਹੈਗਾ ਕਿ ਦਰਬਾਰਾ ਸਿੰਘ ਦੀ ਸਰਕਾਰ ਵੇਲੇ ਅਗਰ ਤੁਹਾਨੂੰ ਯਾਦ ਹੋਵੇ ਕਿ ਉੱਥੇ ਵੀ ਉਸੇ ਤਰੀਕੇ ਦੇ ਨਾਲ ਲੜਾਈ ਝਗੜੇ ਕਿਉਂਕਿ ਇੱਕ ਪਾਸੇ ਗਿਆਨੀ ਜ਼ੈਲ ਸਿੰਘ ਸੀਗੇ ਦੂਸਰੇ ਪਾਸੇ ਦਰਬਾਰਾ ਸਿੰਘ ਸੀਗੇ ਦਰਬਾਰਾ ਸਿੰਘ ਆਪਣੀ ਜਿਹੜੀ ਉਹ ਚਲਾਉਂਦੇ ਸੀਗੇ ਗਿਆਨੀ ਜ਼ੈਲ ਸਿੰਘ ਨੇ ਕਿਸੇ ਤਰੀਕੇ ਦੇ ਨਾਲ ਉਹਨਾਂ ਦੀ ਸਰਕਾਰ ਨਾਲ ਵੀ ਕੀਤਾ ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ ਲੇਕਿਨ ਮੈਨੂੰ ਲੱਗਦਾ ਹੈਗਾ ਕਿ ਜਿਹੜਾ ਆਪਣੇ ਭਗਵੰਤ ਮਾਨ ਹੈ ਭਗਵੰਤ ਮਾਨ ਕਿਉਂਕਿ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਤਾਂ ਦੇਖੋ ਇਸ ਸਰਕਾਰ ਕੋਲ ਕੋਈ ਨਹੀਂ ਹੈ ਨਾ ਸਰਕਾਰ ਦੇ ਕਿਸੇ ਮੰਤਰੀ ਕੋਲ ਕੋਈ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਹੈ ਮੈਨੂੰ ਡਰ ਦੋ ਲੱਗ ਰਹੇ ਹੈ
ਇੱਕ ਡਰ ਤਾਂ ਇਹ ਹੈਗਾ ਕਿ ਬਿਊਰੋਕਰੇਸੀ ਇਹਨਾਂ ਪਰ ਹਾਵੀ ਨਾ ਹੋ ਜਾਵੇ। ਅਫਸਰ ਕਿਉਂਕਿ ਜਿਹੜੇ ਹੈਗੇ ਆ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਬੰਦੇ ਨੂੰ ਕਿਵੇਂ ਕਮਾਉਣਾ ਹੈ, ਖਾਸ ਤੌਰ ਪਰ ਉਹਨਾਂ ਨੂੰ ਇਹ ਵੀ ਪਤਾ ਵੀ ਸਾਹਮਣੇ ਜਿਹੜਾ ਬੰਦਾ ਬੈਠਾ ਹੈਗਾ ਉਹ ਬਿਲਕੁਲ ਮਤਲਬ ਇਨਐਕਸਪੀਰੀਅੰਸਡ ਹੈ, ਤੇ ਉਹਨੂੰ ਕਿਸ ਤਰੀਕੇ ਦੇ ਨਾਲ ਉਸ ਲੀਗਲ ਤੇ ਐਡਮਿਨਿਸਟ੍ਰੇਟਿਵ ਟੈਂਗਲ ਦੇ ਵਿੱਚ ਫਸਾਉਣਾ, ਇੱਕ ਤਾਂ ਇਹ ਡਰ ਮੈਨੂੰ ਲੱਗ ਰਿਹਾ। ਦੂਸਰਾ ਡਰ ਮੈਨੂੰ ਇਹ ਲੱਗ ਰਿਹਾ ਇਸ ਸਰਕਾਰ ਤੋਂ ਕਿ ਇਹ ਸਰਕਾਰ ਇਹ ਨਾ ਹੋਵੇ ਕਿ ਦਿੱਲੀਓਂ ਹੀ ਚੱਲੇ ਔਰ ਉਹਦੇ ਨਾਲ ਇੱਕ ਰੱਸਾਕਸ਼ੀ ਸ਼ੁਰੂ ਹੋ ਜਾਏਗੀ ਸਟੇਟ ਦੀ ਯੂਨਿਟ ਦੇ ਵਿੱਚ ਤੇ ਦਿੱਲੀ ਦੀ ਯੂਨਿਟ ਦੇ ਵਿੱਚ। ਉਹ ਰੱਸਾਕਸ਼ੀ ਜਿਹੜੀ ਹੈਗੀ ਹੈ ਉਹ ਸਾਡੀ ਸਾਡੇ ਵਾਸਤੇ, ਪੰਜਾਬੀਆਂ ਵਾਸਤੇ, ਪੰਜਾਬ ਵਾਸਤੇ ਉਹ ਠੀਕ ਨਹੀਂ ਹੋਏਗੀ। ਇਹ ਦੋ ਚੀਜ਼ਾਂ ਦਾ ਮੈਨੂੰ ਕਾਫੀ ਡਰ ਲੱਗ ਰਿਹਾ। ਤੀਸਰਾ ਹੈਗਾ ਕਿ ਵਾਅਦੇ ਜਿਹੜੇ ਹੈਗੇ ਇੰਨੇ ਜ਼ਿਆਦਾ ਕਰ ਚੁੱਕੇ ਹਾਂ ਤੁਸੀਂ, ਇਹੀ ਬਹੁਤ ਵੱਡਾ ਵਾਅਦਾ ਹੈਗਾ ਕਿ ਹਰ ਇਸਤਰੀ ਜਿਹੜੀ 18 ਸਾਲ ਤੋਂ ਉੱਪਰ ਹੈ ਉਹਨੂੰ ਤੁਸੀਂ 1,000 ਰੁਪਇਆ ਮਹੀਨਾ ਦੇਣਾ, ਤੇ ਅਗਰ ਤੁਹਾਡੇ ਤੁਹਾਡੀ 1 ਕਰੋੜ ਜਿਹੜੀ ਹੈਗੀ ਹੈ ਆਪਾਂ ਮੰਨ ਲਈਏ 18 ਸਾਲ ਤੋਂ ਉੱਪਰ ਲੇਡੀ ਹੈਗੀ ਹੈ ਤੇ ਇੰਟੂ 1,000 ਕਿੰਨੀ ਰਕਮ ਜਾ ਪੈਂਦੀ ਹੈ, ਤੁਸੀਂ ਹਰ ਮਹੀਨੇ ਕਿੱਥੋਂ ਦਿਓਗੇ? ਇਹ ਬਹੁਤ ਵੱਡਾ ਮਸਲਾ ਹੈਗਾ। ਪਤਾ ਨੀ ਕਿਵੇਂ ਇਹ ਵਾਅਦੇ ਕੀਤੇ ਹੋਏ ਹੈ ਕੋਈ ਵੀ ਸਰਕਾਰ। ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਪੋਲੀਟੀਕਲ ਪਾਰਟੀਜ਼ ਨੂੰ ਵਾਅਦੇ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਕਿਆ ਉਹਨੂੰ ਨੇਪਰੇ ਵੀ ਚੜਾ ਸਕਦੀਆਂ, ਔਰ ਆਮ ਤੌਰ ਪਰ ਨਹੀਂ ਚੜਾ ਸਕਦੀਆਂ ਹੁੰਦੀਆਂ। ਫਿਰ ਤੁਸੀਂ ਦੇਖਿਓ ਇਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦੇਣਾ ਕਿ ਬਜਟ ਨਹੀਂ ਹੈ, ਪੈਸੇ ਨਹੀਂ ਹੈ, ਖਜ਼ਾਨਾ ਖਾਲੀ ਹੈ। ਦੇਖੋ ਕਹਿੰਦੇ ਥੇ ਖਜ਼ਾਨਾ ਖਾਲੀ ਹੈ 4.5 ਸਾਲ, ਔਰ ਚੰਨੀ ਜੀ ਆ ਕੇ ਕਹਿੰਦੇ ਨਹੀਂ ਜੀ ਖਜ਼ਾਨਾ ਖਾਲੀ ਨਹੀਂ ਹੁੰਦਾ, ਉਹ ਤਾਂ ਭਰਦਾ ਰਹਿੰਦਾ, ਖਾਲੀ ਹੁੰਦਾ ਰਹਿੰਦਾ। ਇਹਨਾਂ ਨੇ ਦੇਖੋ ਕੀ ਕਹਿਣਾ, ਕਿਉਂਕਿ ਇਹ ਇਸ਼ੂਸ ਕੰਮ ਜਿਸ ਤਰੀਕੇ ਦੇ ਨਾਲ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿਸੇ ਤੁਹਾਡੇ ਪ੍ਰੋਗਰਾਮ ਦੇ ਵਿੱਚ ਕਿ ਜਿੰਨੀ ਜ਼ਿਆਦਾ ਲੋਕਾਂ ਨੇ ਸਨੇਹ ਪਿਆਰ ਦੇ ਕੇ ਤਖ਼ਤ ਤੇ ਬਿਠਾਇਆ 92 ਸੀਟਾਂ ਦੇ ਕੇ, ਉਹਨਾਂ ਨੂੰ ਤਖ਼ਤ ਦੇ ਥੱਲਿਓਂ ਆਪਣੇ ਪਾਵੇ ਖਿੱਚਣ ਨੂੰ ਵੀ ਦੇਰ ਨਹੀਂ ਲੱਗਣੀ, ਕਿਉਂਕਿ ਲੋਕਾਂ ਦੀਆਂ ਐਕਸਪੈਕਟੇਸ਼ਨਸ ਵੀ ਉਨੀ ਜ਼ਿਆਦਾ ਹੁੰਦੀਆਂ ਹਨ। ਅਗਰ ਉਹ ਸੋਚਦੇ ਆ ਕਿ ਜੀ ਪਿਛਲੀਆਂ ਸਰਕਾਰਾਂ ਤਾਂ ਬਿਲਕੁਲ ਹੀ ਬੇਕਾਰ ਸੀਗੀਆਂ, ਉਹਨਾਂ ਨੇ ਕੁਛ ਨਹੀਂ ਕੀਤਾ। ਇੱਕ ਹੋਰ ਬੜਾ ਫੈਸ਼ਨ ਸੁਖਵਿੰਦਰ ਜੀ ਚੱਲ ਪਿਆ ਕਿ 70 ਸਾਲ ਚ ਕੁਛ ਨਹੀਂ ਹੋਇਆ, ਇਹ ਬੜਾ ਅਜੀਬ ਕਿਸਮ ਦਾ ਹੋਇਆਗਾ। ਤੁਸੀਂ 70 ਸਾਲ ਪਹਿਲਾਂ ਦੀ ਪੰਜਾਬ ਦੇ ਹਾਲਾਤ ਦੇਖ ਲਓ, ਅੱਜ ਦੇ ਦੇਖ ਲਓ, 25 ਸਾਲ ਪਹਿਲਾਂ ਦੇ ਦੇਖ ਲਓ, ਤਾਂ ਉਹ ਇਹ ਐਵੇਂ ਹੁੰਦਾ ਹੈ ਇੱਕ ਜਿਹਨੂੰ ਕਹਿੰਦੇ ਆ ਜੁਮਲਾ ਹੁੰਦਾ। ਅਸਲ ਗੱਲ ਇਹ ਹੈਗੀ ਹੈ ਕਿ ਜੋ ਵੀ ਪਾਰਟੀ ਆਉਂਦੀ ਹੈ ਕੁਛ ਨਾ ਕੁਛ ਕਰਕੇ ਜਾਂਦੀ ਹੈ, ਕੁਛ ਨਾ ਕੁਛ, ਕੋਈ ਵੀ ਸਰਕਾਰ ਹੋਵੇ। ਸੜਕਾਂ ਦਾ ਜਿਹੜਾ ਹੈਗਾ ਫੋਰ ਐਗਜ਼ਾਮਪਲ, ਇੱਕ ਜਾਲ ਵਿਛਿਆ, ਵੱਡੀਆਂ ਸੜਕਾਂ ਬਣੀਆਂ, ਪਹਿਲਾਂ ਨਾਲੋਂ ਸੜਕਾਂ ਬਹੁਤ ਚੌੜੀਆਂ ਹੋਈਆਂ, ਬੜਾ ਕੁਛ ਹੋਇਆ, ਇਨਫਰਾਸਟ੍ਰਕਚਰ ਕਾਫੀ ਡਿਵੈਲਪ ਹੋਇਆ, ਪਹਿਲਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ। ਇਹ ਦੇਖੋ ਕੀ ਕਰਕੇ ਜਾਂਦੇ ਆ, ਇਹਨਾਂ ਦੀ ਕੰਟਰੀਬਿਊਸ਼ਨ ਕੀ ਹੋਏਗੀ? ਹਾਂ, ਇਹਨਾਂ ਕੋਲ ਟਾਈਮ ਬਹੁਤ ਘੱਟ ਹੈ ਆਪਣੇ ਆਪ ਨੂੰ ਪ੍ਰੂਵ ਕਰਨ ਵਾਸਤੇ, ਕਿਉਂਕਿ ਲੋਕਾਂ ਨੇ ਬੜੀ ਜਲਦੀ ਉਹ ਹੋ ਜਾਣਾ ਕਿ ਯਾਰ ਇਹ ਕੁਛ ਨਹੀਂ ਕਰ ਰਹੇ। ਬਿਲਕੁਲ, ਇੱਕ ਹੋਰ ਗੱਲ ਜਿਹੜੀ ਇਹਨਾਂ ਨੇ 10,000 ਪੁਲਿਸ ਮੁਲਾਜ਼ਮਾਂ ਦੀ ਭਰਤੀ ਦੀ ਗੱਲ ਕੀਤੀ ਹੈ। ਮੋਨਟੇਕ ਸਿੰਘ ਆਹਲੂਵਾਲੀਆ ਦੀ ਰਿਪੋਰਟ ਵੀ ਨਸ਼ਰ ਹੋ ਰਹੀ ਹੈ ਕਿ ਉਹਨਾਂ ਨੇ ਕਿਹਾ ਸੀ ਕਿ ਪੰਜਾਬ 'ਚ ਤਾਂ ਅੱਗੇ ਹੀ ਪੁਲਿਸ ਮੁਲਾਜ਼ਮ ਜਿਹੜੇ ਉਹ ਵੱਧ ਗਿਣਤੀ ਦੇ ਵਿੱਚ ਨੇ, ਹੋਰ ਦੀ ਜ਼ਰੂਰਤ ਨਹੀਂ ਹੈ। ਤੇ ਦੋ ਸਵਾਲ ਇਕੱਠੇ ਮੈਂ ਕਰਨੇ ਨੇ ਕਿ ਇੱਕ ਦੂਜੇ ਪਾਸੇ ਇਹ ਕਿਹਾ ਜਾਂਦਾ ਕਿ ਜਿਹੜੇ ਸਰਕਾਰੀ ਮੁਲਾਜ਼ਮ ਨੇ, ਜਿਹੜੇ ਧਰਨਾਕਾਰੀ ਨੇ, ਉਹਨਾਂ ਨੂੰ ਸੰਤੁਸ਼ਟ ਕਰਨਾ ਸੌਖਾ ਨਹੀਂ ਹੁੰਦਾ, ਉਹ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਜਾਂਦੀਆਂ ਨੇ, ਉਹ ਸਿਰਫ ਕਹਿੰਦੇ ਆਪਣੀ ਹੀ ਸੋਚਦੇ ਨੇ, ਇਹਨੂੰ ਕਿੱਦਾਂ ਦੇਖਦੇ ਹੋ? ਦੇਖੋ ਜਿੱਥੇ ਤੱਕ ਤਾਂ ਪੁਲਿਸ ਦਾ ਸਵਾਲ ਹੈ, ਪੁਲਿਸ ਨੂੰ ਸਮਾਰਟ ਬਣਾਉਣਾ ਬਹੁਤ ਜ਼ਰੂਰੀ, ਇਹਨੂੰ ਕਹਿੰਦੇ ਸਮਾਰਟ ਪੁਲਿਸਿੰਗ। ਸਮਾਰਟ ਪੁਲਿਸਿੰਗ ਇਹ ਹੁੰਦੀ ਹੈ ਕਿ ਤੁਸੀਂ ਇੱਕ ਤਾਂ ਪੁਲਿਸ ਦੀ ਕੁਵਰਤੋਂ, ਦੁਰਵਰਤੋਂ, ਪੁਲਿਸ ਦੀ ਸਮਾਰਟਨੈਸ ਦੇ ਉੱਪਰ ਹੀ ਬਹੁਤ ਵੱਡਾ ਕੁਐਸਚਨ ਮਾਰਕ ਹੈ। ਤੁਸੀਂ ਦੇਖੋ ਵੀ ਕਿੰਨੇ ਪਰਸੈਂਟ ਪੁਲਿਸ ਵਾਲੇ ਜਿਹੜੇ ਹੈਗੇ ਆ ਹੈਲਥ ਵਾਈਜ਼ ਜਿਹੜੇ ਹੈਗੇ ਆ ਐਕਟਿਵ ਹੈ। ਤੁਸੀਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਤੁਸੀਂ ਇੱਕ ਚੰਡੀਗੜ੍ਹ ਦਾ ਪੁਲਿਸਮੈਨ ਲੈ ਲਓ, ਇੱਕ ਤੁਸੀਂ ਮੋਹਾਲੀ ਜਾਂ ਮਰਿੰਡੇ ਦਾ ਪੁਲਿਸਮੈਨ ਲੈ ਲਓ, ਦੋਨਾਂ ਦੇ ਕੰਮ ਕਾਜ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਚੰਡੀਗੜ੍ਹ ਦੇ ਵਿੱਚ ਤੁਸੀਂ ਐਂਟਰ ਹੁੰਦੇ ਹੋ ਤਾਂ ਤੁਸੀਂ ਆਪਣੀ ਗੱਡੀ ਇੰਨੇ ਧਿਆਨ ਨਾਲ ਚਲਾਉਂਦੇ ਹੋ ਕਿ ਕਿਤੇ ਵੀ ਜਿੱਥੇ ਵੀ ਪੁਲਿਸ ਵਾਲਾ ਖੜਾ ਹੋਊਗਾ ਉਹਨੇ ਛੱਡਣਾ ਨਹੀਂ, ਚਲਾਨ ਕਰਾ ਦੇਣਾ। ਤੇ ਤੁਸੀਂ ਪੰਜਾਬ ਦੇ ਵਿੱਚ ਦੇਖ ਲਓ, ਉਹ ਮੂੰਗਫਲੀਆਂ ਖਾਂਦੇ ਜਾਂਦੇ ਖੜੇ ਚੌਂਕਾਂ ਤੇ। ਸਮਾਰਟ ਪੁਲਿਸਿੰਗ ਔਰ ਟੈਕਨੋਲੋਜੀ ਦਾ ਇਸਤੇਮਾਲ,
अगर प्रॉप ज्यादा हो जाए तो ज्यादा भर्तियां करने की लोड़ नहीं पैनी। अज का जो पुलिस बल है वो नाल कुछ थोड़ा बहुत करके चेंजिस करके किया जा सकता है, लेकिन अनफॉर्चुनेटली प्रेशर इन्ने ज्यादा हो गए। हूँ एक बहुत अच्छा फैसला इन्होंने किया कि जिन्हों को एवं फालतू पुलिस वाले नाल तोरी फिर देंगे उन्होंने सारे तो ले ली, उन्होंने सिक्योरिटी ले ली है वापिस, उन्होंने होर जगह इस्तेमाल किया जाएगा। क्योंकि ये भी एक फैशन है कि कोई भी बंदा अपने आप को थोड़ा जा इंपॉर्टेंट कहाना चाहता वो कुछ या सिक्योरिटी थ्रेट क्रिएट कर लेता या जान पहचान कढ़ के एक अद्धा पुलिस वाला अपने नाल, वह फिर पुलिस वाला उन्होंने जवाकों के झोली ढोंदा रहा है बजाय इसके कि पुलिसिंग करता रहे, उन्होंने बच्चों स्कूल छड़ना लेना यह जे काम करते रहते हैं। इस चीज़ के उपर गुरेज जी है करनी चाहिए है, और ये जो फैसले हैं ये काफ़ी अच्छे हैं। लेकिन स्मार्ट पुलिसिंग और टेक्नोलॉजिकली सेवी पुलिस अगर हो जाए तो ज्यादा भर्तियां करने की लोड़ नहीं पैंदी। दूसरी जी तुहाडी गल हैगी है वह हैगी इंपलाइज के बारे। देखो कई जगह इंपलाइज दी जायज मंगा होंदियां, कई जगह इंपलाइज धक्का भी करते हैं। जायज मंगा हुआ है जिवें कि उन्होंने जोड़ा है तुसी पेंशन हैगी है या उन्होंने ग्रेड हैगे हैं या ग्रेडा की जी आप कहने एरियस वगैरह है वो देने की गल जायज मंगा है। हुण अगर तुसी कहो कि अन्ने वाह जिन्ने भी कॉन्ट्रैक्चुअल एडहॉक रेगुलर टैंपरेरी बंदे लगे हुए हैं सारे नू रेगुलर कर दिओ, वो चीज़ जिहड़ी हैगी है नजायज़ भी है कि उहदे विचों बहुत इंपलाइज ऐसे हैं जिहड़े बिना किसी टैसट ते बिना किसी इंटरव्यू ते लगे हुए हैं, उन्होंने किस तरीके दे नाल तुसी दूसरे बराबर लिया के खड़ा कर दिओ। एक जिहड़ा प्रोसीजर गौरमेंट के बने हुए हैं उस प्रोसीजर के मुताबिक जिहड़े हुण हुण उह कहिंदे जी सानूं 5 साल हो गए 6 साल हो गए, कई इंपलाइज एक दूसरे दियां उह करके सिफारशां करके लग जांदे आ, बाद दे विच उह सरकार दा एक तरह किस्मत दा पार्ट बन जांदे ने जिहनूं आपां फेट कंप्लाई कहिंदे आ, वी हुण तां भाई करना ही पैणा क्योंकि इन्ना चिर हो गया इहनूं काम करदे नूं, कित्थे जाऊगा, बच्चे वड्डे हो गए। यह जिहड़ा फैक्टर है ना यह फैक्टर की वजह करके इंपलाइज कई बार इमोशनली एक्सप्लॉयट भी करते हैं सरकारां नूं, दोनों चीज़ा ठीक है। हाँ इन्ना इस चीज़ नाल मैं एग्री करांगा कि इंपलाइज के जिहड़े मंगां ने वह कदे खत्म नहीं होंदी, इंपलाइज दियां मंगां जिहड़ियां हैगियां वह चलदियां रहिंदियां ने, और इंपलाइज दियां सारियां मंगां पूरियां भी नहीं होंदियां, सारियां मंगां पूरियां करन दे योग भी नहीं होंदियां। फॉर एग्जाम्पल इंपलाई अगर मंग करते हैं ओल्ड पेंशन स्कीम, ਉਹਦੇ ਵਿੱਚ ਸੈਂਟਰ ਗੌਰਮੈਂਟ ਕਿੱਥੇ ਤੱਕ ਐਗਰੀ ਕਰੇਗੀ, ਸਟੇਟ ਗੌਰਮੈਂਟਾਂ ਕਿਸ ਤਰੀਕੇ ਦੇ ਨਾਲ ਆਪਣੀ ਫਾਈਨੈਂਸ਼ੀਅਲ ਲਾਇਬਿਲਟੀ ਕ੍ਰੀਏਟ ਕਰਨਗੀਆਂ ਔਰ ਉਹ ਵਾਇਬਲ ਹੋਊਗਾ ਨਹੀਂ ਵਾਇਬਲ ਹੋਊਗਾ। 2004 ਤੋਂ ਬਾਅਦ ਜਿਹੜੀ ਹੈ ਨਿਊ ਪੈਨਸ਼ਨ ਸਕੀਮ ਆ ਗਈ ਹੈ ਇਹ ਦੇਖਣਾ ਪਏਗਾ, ਰੈਗੂਲਰਾਈਜੇਸ਼ਨ ਦੇ ਮਸਲੇ ਹੈਗੇ ਆ, ਪ੍ਰਮੋਸ਼ਨਾਂ ਦੇ ਮਸਲੇ ਹੈਗੇ ਆ, ਤੋ ਇੰਪਲਾਈਜ਼ ਦੇ ਤਾਂ ਇਹ ਚੱਲਦਾ ਰਹਿੰਦਾ ਉਹ ਕਦੇ ਖਤਮ ਨਹੀਂ ਹੁੰਦਾ। ਜੀ ਮੇਰਾ ਆਖਰੀ ਸਵਾਲ ਹੈ ਪ੍ਰੋਫੈਸਰ ਸਾਹਿਬ ਕਿ ਆਪ ਪਾਰਟੀ ਦੇ ਸਵਾਲ ਉੱਠਦੇ ਨੇ ਕਿ ਜ਼ਮੀਨ ਜਿਹੜੀ ਹੈ ਉਹ ਕਾਂਗਰਸ ਦੀ ਸੀ, ਸਿਆਸੀ ਜ਼ਮੀਨ ਜਿਹਦੇ ਉੱਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਆ, ਕਿ ਜਿਹੜਾ ਮਤਲਬ ਕਿ ਜਾਂ ਬਾਕੀ ਪਾਰਟੀਆਂ ਜਿੰਨੀਆਂ ਜਿਹਨਾਂ ਦੇ ਖਿਲਾਫ਼ ਲੋਕਾਂ ਦਾ ਵਿਰੋਧ ਹੁੰਦਾ ਤੇ ਉਹ ਆਮ ਆਦਮੀ ਪਾਰਟੀ ਨੂੰ ਚੁਣ ਲੈਂਦੇ ਨੇ, ਜਿਵੇਂ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਹੋ ਰਹੇ ਹੁਣ ਜਿਹੜਾ ਉਹ ਫੇਸ ਬਣ ਚੁੱਕੇ ਨੇ, ਹਰਿਆਣੇ ਵਿੱਚ ਵੀ ਜਾਣਾ ਇਹਨਾਂ ਨੇ, ਅੱਗੋਂ ਹਿਮਾਚਲ ਦੇ ਵਿੱਚ ਵੀ ਜਾਣਾ ਹੈ, ਪੂਰੇ ਪੈਰ ਪਸਾਰ ਰਹੇ ਨੇ। ਇਸ ਕਰਕੇ ਇਸ ਨੂੰ ਇਸ ਤਰੀਕੇ ਨਾਲ ਦੇਖਿਆ ਜਾ ਰਿਹਾ ਕਿ ਇਹ ਕਾਂਗਰਸ ਦਾ ਬਦਲ ਬਣ ਕੇ ਸਾਹਮਣੇ ਆ ਰਹੇ ਨੇ। ਦੇਖੋ ਮੈਂ ਤੁਹਾਨੂੰ ਦੱਸਣਾ ਆਮ ਆਦਮੀ ਪਾਰਟੀ ਕਿਹਦੇ ਵਿੱਚੋਂ ਨਿਕਲੀ ਹੈ, ਆਮ ਆਦਮੀ ਪਾਰਟੀ ਨਿਕਲੀ ਹੈ ਐਂਟੀ ਕਰਪਸ਼ਨ ਮੂਵਮੈਂਟ ਦੇ ਵਿੱਚੋਂ, ਅੰਨਾ ਹਜ਼ਾਰੇ ਦੀ। ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਵਿੱਚ ਜਿਸ ਵੇਲੇ ਕੇਜਰੀਵਾਲ ਸਾਹਿਬ ਇਹ ਸਾਰੇ ਉੱਥੇ ਦਿੱਲੀ ਦੇ ਵਿੱਚ UPA 2 ਦੇ ਖਿਲਾਫ਼ ਮਨਮੋਹਨ ਸਿੰਘ ਦੇ ਖਿਲਾਫ਼ ਸਾਰਾ ਇਹਨਾਂ ਨੇ ਜਨ ਅੰਦੋਲਨ ਚਲਾਇਆ ਸੀਗਾ, ਉਹਦੇ ਵਿੱਚ ਮੈਕਸੀਮਮ ਭੀੜ ਜਿਹੜੀ ਸੀਗੀ ਉਹ BJP ਭੇਜਦੀ ਸੀਗੀ ਜਾਂ ਉਸ ਵੇਲੇ ਦੀਆਂ ਵਿਰੋਧੀ ਤਰ੍ਹਾਂ ਭੇਜਦੀਆਂ ਸੀਗੀਆਂ। ਕੁਛ ਲੋਕ ਇਹ ਵੀ ਕਹਿੰਦੇ ਹੈ ਕਿ ਕੇਜਰੀਵਾਲ ਸਾਹਿਬ ਜਿਹੜੇ ਹੈਗੇ BJP ਦੀ ਹੀ ਪ੍ਰੋਡਕਟ ਆ। ਜਿਸ ਵੇਲੇ ਸ਼ੀਲਾ ਦੀਕਸ਼ਿਤ 15 ਸਾਲ ਪ੍ਰਾਈਮ ਮਿਨਿਸਟਰ ਚੀਫ ਮਿਨਿਸਟਰ ਰਹੀ ਦਿੱਲੀ ਦੀ, ਔਰ ਉਹਨੇ ਦਿੱਲੀ 'ਚ ਬਹੁਤ ਬਦਲਾਵ ਕੀਤਾ।
ਉਹ ਬਦਲਾਵ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਸ਼ੀਲਾ ਦੀਕਸ਼ਿਤ ਤਾਂ ਅੰਦਰ ਹੋ ਜਾਏਗੀ ਕਿਉਂਕਿ ਬਹੁਤ ਕਰਪਸ਼ਨ ਹੋਈ ਹੈ। ਉਹ ਕੋਈ ਕਰਪਸ਼ਨ ਨਹੀਂ ਨਿਕਲੀ, ਕੋਈ ਅੰਦਰ ਨਹੀਂ ਹੋਈ, ਵਿਚਾਰੀ ਉਹ ਰੱਬ ਕੋਲ ਚਲੇ ਗਈ। ਲੇਕਿਨ ਉਸ ਚੀਜ਼ ਉਸ ਨੈਰੇਟਿਵ ਨੂੰ ਕ੍ਰੀਏਟ ਕਰਕੇ ਦਿੱਲੀ ਦੇ ਵਿੱਚੋਂ ਕਾਂਗਰਸ ਖਤਮ ਕਰਤੀ। ਉਸ ਤੋਂ ਬਾਅਦ ਰਾਈਜ਼ ਹੋ ਗਿਆ ਮੋਦੀ ਦਾ ਜਾਂ ਬੀਜੇਪੀ ਦਾ। ਮੋਦੀ ਔਰ ਬੀਜੇਪੀ ਦਾ ਜਿਸ ਵੇਲੇ ਰਾਈਜ਼ ਹੋਇਆ ਤਾਂ ਕਾਂਗਰਸ ਨੇ ਸੋਚਿਆ ਬਜਾਏ ਇਸ ਦੇ ਕਿ ਬੀਜੇਪੀ ਜਿੱਤੇ ਇੱਥੇ ਦਿੱਲੀ ਦੇ ਵਿੱਚ, ਉਹਨਾਂ ਨੇ ਆਪਣੀ ਵੋਟ ਟ੍ਰਾਂਸਫਰ ਕੀਤੀ, ਇੱਕ ਵਾਰ ਸਪੋਰਟ ਕੀਤੀ ਔਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਸੀਗੀ ਆ ਗਈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਕੋਲ ਜਿਹੜਾ ਸਟੇਟ ਹੈ ਅੱਧਾ ਸਟੇਟ ਹੈ, ਕਿਉਂਕਿ ਪੁਲਿਸ ਜਿਹੜੀ ਹੈਗੀ ਹੈ ਉਹ ਆਪਣੇ ਸੈਂਟਰ ਗੌਰਮੈਂਟ ਦੇ ਅੰਡਰ ਹੈ ਔਰ ਬਹੁਤ ਜਿਹੜੀ ਈਵਨ ਲੈਫਟੀਨੈਂਟ ਗਵਰਨਰ ਜਿਹੜਾ ਹੈਗਾ ਉਹਨੂੰ ਸਰਕਾਰ ਮੰਨਦੀ ਹੈ ਸੈਂਟਰ ਗੌਰਮੈਂਟ, ਬਲਕਿ ਚੁਣੇ ਹੋਏ ਨੁਮਾਇੰਦਿਆਂ ਨੂੰ ਸਰਕਾਰ ਨਹੀਂ ਮੰਨਦੀ। ਹੁਣ ਉਹ ਦਿੱਲੀ ਪੰਜਾਬ ਵੱਲ ਤੁਰ ਪਏ। ਦਿੱਲੀ ਤੋਂ ਬਾਅਦ ਸਿਰਫ ਪੰਜਾਬ ਹੀ ਐਸਾ ਸਟੇਟ ਸੀਗਾ ਜਿੱਥੇ ਉਹਨਾਂ ਨੂੰ ਪਹਿਲਾਂ 4 MP ਮਿਲੇ ਸੀ, ਉਸ ਤੋਂ ਬਾਅਦ 1 MP ਮਿਲਿਆ, ਉਸ ਤੋਂ ਬਾਅਦ ਲੀਡਰ ਆਫ ਅਪੋਜੀਸ਼ਨ ਉਹਨਾਂ ਚੋਂ ਆਇਆ, 20 ਸੀਟਾਂ ਦਿੱਤੀਆਂ ਪਿਛਲੀ ਵਾਰ। ਤਾਂ ਲੋਕ ਜਿਹੜੇ ਸੀਗੇ ਉਹਨਾਂ ਦੇ ਪਿਛਲੇ ਇਲੈਕਸ਼ਨ 'ਚ ਤਾਂ ਖਾਸ ਤੌਰ 'ਤੇ 2017 ਦੇ ਵਿੱਚ ਜਿਹੜਾ ਸਾਡਾ NRI ਤਬਕਾ ਸੀਗਾ ਉਹ ਤਾਂ ਇਹੀ ਸੋਚਦਾ ਸੀਗਾ ਕਿ ਆਮ ਆਦਮੀ ਪਾਰਟੀ ਤੋਂ ਵਧੀਆ ਹੋਰ ਕੋਈ ਪਾਰਟੀ ਨਹੀਂ ਹੈ ਔਰ ਇਹ ਸਰਕਾਰ ਬਣਾਵੇ ਤਾਂ ਪੰਜਾਬ ਦਾ ਭਲਾ ਹੋ ਸਕਦਾ, ਰੰਗਲਾ ਪੰਜਾਬ ਜਿਹਨੂੰ ਤੁਸੀਂ ਕਹਿ ਰਹੇ ਹੋ। ਹੁਣ ਪੰਜਾਬ ਦੇ ਵਿੱਚ ਕਾਂਗਰਸ ਦੀ ਦੇਖੋ ਮਾੜੀ ਤੇ ਮਾੜੀ ਸਥਿਤੀ ਦੇ ਵਿੱਚ ਵੀ ਕਾਂਗਰਸ ਦੀ 36-37% ਵੋਟ ਸੀਗੀ ਜਿਹੜੀ ਕਿ ਕਾਫੀ ਡਾਊਨ ਆਈ ਹੈ ਇਸ ਇਲੈਕਸ਼ਨ ਦੇ ਵਿੱਚ। ਫਿਰ ਵੀ ਆਮ ਆਦਮੀ ਪਾਰਟੀ ਜਿਹੜੀ ਕਾਂਗਰਸ ਹੈ ਉਸ ਤਰ੍ਹਾਂ ਡੈਸੀਮੇਟ ਨਹੀਂ ਹੋਈ, ਖਤਮ ਨਹੀਂ ਹੋਈ ਜੀ ਕਿਵੇਂ ਕਿ ਅਕਾਲੀ ਦਲ ਹੋਇਆ ਕਿ ਸਿਰਫ 2 ਹੀ ਸੀਟਾਂ ਰਹਿ ਗਈਆਂ ਔਰ BSP ਜਿਹੜੀ ਹੈਗੀ ਹੈ ਤੇ ਕਾਂਗਰਸ ਨੂੰ ਫਿਰ ਵੀ 18-19 ਸੀਟਾਂ ਮਿਲੀਆਂ। ਐਂਟੀ ਇਨਕੰਬੈਂਸੀ ਵੀ ਥੀ ਜਾਂ ਜੋ ਵੀ ਨੈਰੇਟਿਵ ਬਿਲਡ ਕੀਤਾ ਉਹਦੇ ਖਿਲਾਫ ਕਾਂਗਰਸ ਦੇ ਔਰ ਉਹ ਕਾਫੀ ਹੱਦ ਤੱਕ ਕਾਂਗਰਸ ਦੀਆਂ ਆਪਣੀਆਂ ਲੜਾਈਆਂ ਝਗੜੇ ਵੀ ਸੀ। ਲੇਕਿਨ ਕਾਂਗਰਸ ਜਿਹੜਾ ਆਪਣੇ ਪੰਜਾਬ ਦੀ ਪੋਲੀਟਿਕਸ ਹੈ ਉਹ ਡਿਫਰੈਂਟ ਹੈ ਦਿੱਲੀ ਦੀ ਪੋਲੀਟਿਕਸ ਦੇ ਨਾਲ। ਅਗਰ ਆਪਣੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਪਰਫੋਰਮ ਨਹੀਂ ਕੀਤਾ, ਨਾ ਕਰ ਸਕੀ ਕਿਸੇ ਵੀ ਕਾਰਨਾਂ ਕਰਕੇ, ਫਿਰ ਲੋਕਾਂ ਨੇ ਇਹ ਥੋੜੀ ਪੁੱਛਣਾ ਹੈਗਾ ਕਿ ਜੀ ਖਜ਼ਾਨਾ ਅਕਾਲੀ ਦਾ, ਉਹ ਕਹਿੰਦੇ ਭਾਈ ਸਾਹਿਬ ਵਾਅਦਾ ਕੀਤਾ ਤਾਂ ਉਹ ਕਿੱਥੇ ਪੂਰਾ ਕਰੋ। ਤਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਉਹ ਹਰਿਆਣੇ ਵੱਲ ਤੁਰ ਪਏ, ਹਰ ਸਟੇਟ ਦੀਆਂ ਪਰਿਸਥਿਤੀਆਂ ਅਲੱਗ ਹੈ, ਹਰ ਸਟੇਟ ਦੀਆਂ ਪਰਿਸਥਿਤੀਆਂ ਅਲੱਗ ਹੈ, ਇਸ ਕਰਕੇ ਹਰ ਸਟੇਟ ਦੇ ਵਿੱਚ ਪੈਰ ਪਸਾਰਨ ਵਾਸਤੇ ਨੈਰੇਟਿਵ ਡਿਫਰੈਂਟ ਬਣਾਉਣਾ ਪਏਗਾ। ਪੰਜਾਬ ਦੇ ਵਿੱਚ ਤਾਂ ਇੱਕ ਨੈਰੇਟਿਵ ਸੀਗਾ, ਇੱਕ ਸਰਕਾਰ ਇੱਕ ਸਾਨੂੰ ਵੀ ਦੇ ਦਿਓ ਮੌਕਾ ਦੇ ਦਿਓ, ਉਹ ਮੌਕਾ ਲੋਕਾਂ ਨੇ ਦੇ ਦਿੱਤਾ, ਉਹਨੂੰ ਦੇਖਦੇ ਹਾਂ। ਔਰ ਇੱਕ ਹੋਰ ਚੀਜ਼ ਵੀ ਹੈ, 19 ਤੋਂ ਬਾਅਦ 24 ਦੇ ਵਿੱਚ ਸੈਂਟਰ ਆਪਣੇ ਲੋਕ ਸਭਾ ਦਾ ਇਲੈਕਸ਼ਨ ਹੈ, ਅਗਰ ਇਹਨਾਂ ਨੇ ਪਰਫੋਰਮ ਨਾ ਕੀਤਾ ਤਾਂ ਲੋਕ ਸਭਾ ਦਾ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਸਬਕ ਸਿਖਾ ਦੇਣਾ। ਅਗਰ ਲੋਕਾਂ ਨੇ ਸਬਕ ਸਿਖਾਤਾ ਤਾਂ ਫਿਰ ਲੋਕਾਂ ਇਹ ਵੀ ਡਿਮਾਂਡ ਉੱਠਣ ਲੱਗ ਜਾਂਦੀ ਹੈ ਕਿ ਤੁਸੀਂ ਵੀ ਰਿਜ਼ਾਈਨ ਕਰੋ ਕਿਉਂਕਿ ਤੁਸੀਂ ਪਰਫੋਰਮ ਨਹੀਂ ਕਰ ਰਹੇ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹਜੇ ਤਾਂ ਬਹੁਤ ਜਲਦੀ ਹੈ ਸਾਰੀਆਂ ਗੱਲਾਂ ਕਹਿੰਦੀਆਂ, ਲੇਕਿਨ ਮੈਂ ਐਂਟੀਸੀਪੇਟ ਕਰਦੇ ਹਾਂ, ਮੈਨੂੰ ਇੱਦਾਂ ਲੱਗ ਰਿਹਾ ਕਿ ਆਉਣ ਵਾਲੇ ਦਿਨ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਅਨਫੋਲਡ ਸਿਚੁਏਸ਼ਨ ਹੋ ਸਕਦੀ ਹੈ, ਕਿਉਂਕਿ ਵਾਅਦੇ ਕਰਨੇ ਬੜੇ ਆਸਾਨ ਹੁੰਦੇ ਆ, ਉਹਨਾਂ ਨੂੰ ਸਿਰੇ ਚੜਾਉਣਾ ਜਿਹੜਾ ਹੈਗਾ ਬਹੁਤ ਔਖੀ ਗੱਲ ਹੁੰਦੀ ਹੈ। ਔਰ ਇਹ ਔਖੀ ਗੱਲ ਨੂੰ ਇਹ ਕਿਸ ਤਰੀਕੇ ਦੇ ਨਾਲ ਨਜਿੱਠਦੇ ਆ, ਇੱਕ ਇਨਐਕਸਪੀਰੀਅੰਸ ਸਰਕਾਰ ਹੈ, ਇੱਕ ਐਸੀ ਸਰਕਾਰ ਹੈ ਜਿਹੜੀ ਪਹਿਲੀ ਵਾਰ ਆਈ ਹੈ, ਇੱਕ ਐਸੇ ਸਮੇਂ ਤੇ ਆਈ ਹੈ ਜਿਸ ਵੇਲੇ ਸਾਡੀ ਫਾਈਨੈਂਸ਼ੀਅਲ ਹਾਲਤ ਬੜੀ ਖਰਾਬ ਹੈ, ਉੱਧਰ ਜਿਹੜੀਆਂ ਅਸਟੈਬਲਿਸ਼ਡ ਪਾਰਟੀਆਂ ਅਕਾਲੀ ਦਲ ਤੇ ਕਾਂਗਰਸ ਉਹ ਪੂਰੀ ਨਿਗਾਹ ਲਾਈ ਬੈਠੀਆਂ ਕਿ ਇਹਨਾਂ ਤੋਂ ਜਹਾਂ ਸਾਵਧਾਨੀ ਹਟੇ ਔਰ ਦੁਰਘਟਨਾ ਹੋਏ, ਅੱਜ ਤਾਂ ਚੁੱਪ ਹੈ ਕਿਉਂਕਿ ਲੋਕਾਂ ਨੇ ਰੀਸੈਂਟਲੀ ਉਹਨਾਂ ਨੂੰ ਭਜਾਇਆ ਇਲੈਕਸ਼ਨਾਂ ਦੇ ਵਿੱਚ। ਲੇਕਿਨ ਥੋੜੀ ਦਿਨਾਂ ਦੇ ਬਾਅਦ ਉੱਭਰਨਗੀਆਂ, ਉੱਭਰ ਕੇ ਨੈਚੁਰਲੀ ਉਹ ਆਪਣਾ ਇਹ ਤਾਂ ਛੱਡ ਨਹੀਂ ਸਕਦੀਆਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਸਾਡਾ ਪੰਜਾਬ ਦਾ ਭਵਿੱਖ ਜਿਹੜਾ ਹੈਗਾ ਉਹਦੇ ਬਾਰੇ ਫੈਸਲੇ ਹੋਣਗੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬੀਆਂ ਦੇ ਤੇ ਪੰਜਾਬ ਦੇ ਹਿੱਤ ਦੇ ਵਿੱਚ ਤੇ ਹੱਕ ਦੇ ਵਿੱਚ ਫੈਸਲੇ ਹੋਣ। ਇੱਕ ਹੋਰ ਬੜੀ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਦੇ ਵਿੱਚ ਹਮੇਸ਼ਾ ਜਾਂਦਾ ਜਾਂਦਾ ਮੈਂ ਗੱਲ ਕਹਾਂਗਾ, ਪੰਜਾਬ ਦੇ ਵਿੱਚ ਹਮੇਸ਼ਾ ਮਾਈਨੋਰਟੀਜ਼ ਨੂੰ ਰੀਪ੍ਰਜੈਂਟੇਸ਼ਨ ਕੈਬਨਿਟ ਦੇ ਵਿੱਚ ਮਿਲਦੀ ਰਹੀ ਹੈ, ਲੇਕਿਨ ਇਸ ਇਹਦੇ ਵਿੱਚ ਕੈਬਨਿਟ ਦੇ ਵਿੱਚ
ਇੱਕੋ ਇੱਕ ਮੁਸਲਿਮ ਰੀਪ੍ਰੈਜ਼ੈਂਟੇਟਿਵ ਹੁੰਦਾ ਹੈ ਮਲੇਰਕੋਟਲੇ ਤੋਂ, ਲੇਕਿਨ ਕੋਈ ਰੀਪ੍ਰੈਜ਼ੈਂਟੇਸ਼ਨ ਉਹਨੂੰ ਨਹੀਂ ਮਿਲੀ। ਇਹ ਜਿਹੜਾ ਹੈਗਾ ਕਾਫੀ, ਜੈਸੇ ਕਿ ਅਰੋੜਾ ਅਰੋੜਾ ਕਮਿਊਨਿਟੀ ਜਿਹੜੀ ਹੈਗੀ ਉਹ ਕਹਿੰਦੇ ਸਾਡੇ ਇੰਨੇ MLA ਜਿੱਤੇ ਹੈ, ਸਾਨੂੰ ਕੋਈ ਰੀਪ੍ਰੈਜ਼ੈਂਟੇਸ਼ਨ ਨਹੀਂ ਹੁੰਦੀ। ਇਹ ਕਈ ਚੀਜ਼ਾਂ ਸਿੰਬੋਲਿਕ ਹੁੰਦੀਆਂ, ਉਹਦੀ ਇੰਪੋਰਟੈਂਸ ਇਸ ਕਰਕੇ ਹੁੰਦੀ ਹੈ, ਉਹ ਇੱਕ ਕੈਬਨਿਟ ਇੱਕ ਗੁਲਦਸਤਾ ਲੱਗਦਾ ਕਿ ਹਰ ਭਾਈਚਾਰੇ ਨੂੰ ਰੀਪ੍ਰੈਜ਼ੈਂਟ ਕਰ ਰਿਹਾ। ਇਹ ਜਿਹੜੀਆਂ ਹੈਗੀਆਂ ਖਾਮੀਆਂ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਜਿਹੜੇ ਸੱਤ ਉਹ ਰਹਿੰਦੇ ਆ ਉਹਦੇ ਵਿੱਚ ਇਹਨੂੰ ਪੂਰਾ ਕੀਤਾ ਜਾ ਸਕੇ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ। ਥੈਂਕ ਯੂ ਜੀ, ਥੈਂਕ ਯੂ ਵੈਰੀ ਮੱਚ। ਸੋ ਮੇਰੇ ਨਾਲ ਮੌਜੂਦ ਸਰ ਹੋਗੇ ਸਿਆਸੀ ਮਾਹਰ ਪ੍ਰੋਫੈਸਰ ਮੁਹੰਮਦ ਖਾਲਿਦ। ਵੱਡੀਆਂ ਖਬਰਾਂ ਉੱਤੇ ਚਰਚਾ ਕੀਤੀ ਹੈ, ਆਮ ਆਦਮੀ ਦੀ ਪਾਰਟੀ ਦੀ ਜਿਹੜੀ ਸਿਆਸਤ ਹੈ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਉੱਭਰਦੀ ਹੈ। ਇੱਕ ਹਫ਼ਤਾ ਇਹਨਾਂ ਦਾ ਕਹਿ ਲਓ ਕਿ ਸ਼ਾਨਦਾਰ ਵੀ ਰਿਹਾ ਕਿ ਕਾਫੀ ਫੈਸਲੇ ਇਹੋ ਜਿਹੜੇ ਲੋਕ ਹਿੱਤ ਵਿੱਚ ਨਜ਼ਰ ਆਏ, ਤੇ ਰਾਜ ਸਭਾ ਦੇ ਫੈਸਲੇ ਨੂੰ ਲੈ ਕੇ ਹਾਲੇ ਵੀ ਜਿਹੜੇ ਸਵਾਲ ਕਈ ਤਰ੍ਹਾਂ ਦੇ ਖੜੇ ਨੇ। ਆਪਣੇ ਵਿਚਾਰ ਕਮੈਂਟ ਜ਼ਰੂਰ ਕਰਿਓ। ਤਖ਼ਤ ਪੰਜਾਬ ਨੂੰ ਸਬਸਕ੍ਰਾਈਬ ਕਰੋ, ਮੈਨੂੰ ਇਜਾਜ਼ਤ ਦਿਓ। ਧੰਨਵਾਦ।